स्वागत है जी तुहाडा बुक रिव्यू दे पहले एपीसोड दे विच। आज दे इस एपीसोड दे विच आपां रिव्यू करांगे लेफ्टिनेंट जनरल के एस बराड़ की लिखी हुई किताब ऑपरेशन ब्लू स्टार असल कहानी दा। जानांगे की खूबियां ने इस किताब दे विच, की ने कमियां ते की तुहानू एक किताब पढ़नी चाहीदी है, क्यों पढ़नी चाहीदी है, क्यों नहीं पढ़नी चाहीदी, तमाम गल्लां करांगे इस किताब के बारे दे विच। सो वीडियो नू लास्ट तक जरूर वेखना ते जे साडे चैनल नू सबसक्राइब नहीं कीता ते सबसक्राइब करके बैल आइकन जरूर दबा लो जी। सन 1984 जदों भी सन 1984 की गल आउंदी है ते किसी भी पंजाबी किसी भी सिख या वो इंडियन जिहड़ा अपने देश विच होण वालियां घटनावां दे प्रति सजग रहिंदा है। कई सारे तमाम सवाल 1984 दे बाबत, उस सारे साके दे बाबत, उस ऑपरेशन दे बाबत साढ़े मनां विच उमड़ के सामने आउंदे ने। कुछ सवाल अजिहे भी ने जिन्हों का अजे तक जवाब दिता ही नहीं गया। साड़ी मानसिकता विच उभर के आता है कि ऐसे हालात सन जिन्हों करके फौज हरिमंदर साहब उत्ते चढ़ आई, की कारण सन अकाल तख्त नेसना नाबूत कर दिता गया, कि उदों के राजनीतिक हालात सन, कि उदों के समाजिक हालात सन जिन्हों के विच ये सारा साका पनपया, ये सारा कुछ होया। तो उस तो बाद पंजाब दे विच एक कतलेआम का लंबा दौर चलिया, तो जो जो साडे देश ने सहया, जो जो असी सहया, वो साडे सारिया के सामने में ओ सिर्फ 1984 तक सीमित नहीं रहा, उस तो लंबे समय बाद तक कई वड्डियां घटनावां हुंदियां रहियां। किन्ने नौजवान मार दिते गए, किन्ने बेदोशे अपनियां जानां गवा गए सिर्फ उस एक घटनाक्रम करके, सिर्फ उस एक घटना करके। इस गल विच कोई दो राय नहीं कि 1984 दे विच जो कुछ भी होया वह कदी भी सिख जहन दे विचों मिटाया नहीं जा सकता। रहिंदी दुनिया तक वह कतलेआम, वह धक्का लोगों के जहन दे विच बरकरार रहेगा, लेकिन बहुत सारिया ऐसिया चीज़ा ने जिन्हों उत्ते अजे तक सानू कोई निरपक्ष नज़रिया नहीं मिलिया। तमाम किताबा जो 1984 के ऑपरेशन ब्लू स्टार बारे असी पढ़ते हैं वह या तो सरकार दे वल्लों लिखवाइया गई ने, या फिर उन लोगों वल्लों लिखिया गई ने जिन्हों ने ऑपरेशन ब्लू स्टार बारे सुनी सुनाई गल लिखी सी, ते तमाम अफवाहों के नाल उन्होंने एक पक्ष की महत्ता वधाते हुए किताबा लिख दित्तियां। सानू दो तरीके दीआं किताबां मिलदियां ने, या तो वह जिन्हां विच भिंडरां वालियां नू अतवादी करार किया गया या उन्होंने भंडिया गया, या फिर वह जिन्हों भिंडर वाले नूं एक हीरो दे वजों दर्शाया गया। निरपक्षता दे नाल भरी हुई किताब सानू कितों नहीं लभदी जिहड़ी सानू उन्हां घटनावां दी जानकारी सही ते सटीक ढंग नाल दे सके। लेकिन इस सारे झमेले दे विच एक किताब दे उत्ते असी डिपेंड हो सकते हैं, वह है लैफ्टिनेंट जनरल के एस बराड़ की लिखी हुई किताब ऑपरेशन ब्लू स्टार असल कहानी। ये किताब वैसे तो उस जनरल वालों लिखी गई जिहड़ा उस सारी फौजी कार्रवाई का आगू सी, जिहदे अंडर 6 जून नूं सारा साका वापरदा है, जिहदे अंडर फौज हरिमंदर साहब के अंदर पहुँचती है। उस जनरल दे वल्लों खुद ये किताब लिखी गई। हुण इस किताब दीआं जिहड़ीआं कुछ मेन गल्लां ने जिहड़ीआं सानूं जाणनियां बहुत जरूरी ने। पहली गल तो ये किताब दूजियां किताबां नालों अलग है, क्योंकि ये किसी एक पक्ष की गल नहीं की गई। जो तुम इस किताब को पढ़ते हो तो इंज लगता है कि ना कि निरपक्षता की झलक सानू मिलती इस किताब के, क्योंकि बराड़ ने दोवां पक्षां की चंगियां ते माड़ियां गल्लां नू उजागर किया है। जे उन्हें सरकार की भंडी की है तो उन्हें भिंडरां वालियां दे उत्ते भी कुछ सवाल चुके ने। जो वह भिंडरां वालियां की तारीफ करता है तो सरकार के भी कुछ उगे कदमों की सलाहना करता है। सो इस तरीके दे नाल जिहड़ी सब तो मेन चीज़ इस किताब नू विलक्षण बनाती है वह है कि एक ऐसे शख्स की कलम चो एक किताब निकली जिहड़ा उस सारी कार्रवाई का चश्मदीद गवाह सी, ना कि गवाह सी बल्कि एक मेन मुख अंग भी सी जिहदे तहत सारी कार्रवाई की गई। दूसरी चीज़ उन्हां किताबां दे नालों जिहड़ियां अज तक असीं 84 बारे पढ़ते हैं जिहदे विच एक पक्ष नू हीरो बना के विखाया गया है, उन्हां तो अलग एक अलग नज़रिया सानू वेखन नू मिलता, कुछ अलग दलीलां सानू वेखन नू मिलदियां ने, एक अलग पॉइंट ऑफ व्यू जानन दी नू मिलता है। एक किताब तुहानू इंग्लिश विच भी मिल जाएगी ते पंजाबी विच भी इहदा उलथा मौजूद है, ते शायद हिंदी विच भी ये मौजूद होवेगी। लेकिन
ਹੁਣ ਅਸੀਂ ਇਸ ਕਿਤਾਬ ਦੀ ਕੁਝ ਕਮੀਆਂ ਅਤੇ ਕੁਝ ਵਡਿਆਈਆਂ ਦੀ ਗੱਲ ਕਰਦੇ ਹਾਂ ਕਿ ਕਿਉਂ ਸਾਨੂੰ ਇਹ ਕਿਤਾਬ ਪੜ੍ਹਨੀ ਚਾਹੀਦੀ ਹੈ ਅਤੇ ਪੜ੍ਹਦੇ ਵਕਤ ਸਾਨੂੰ ਕੀ ਧਿਆਨ ਰੱਖਣਾ ਚਾਹੀਦਾ ਹੈ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਖੂਬੀਆਂ ਦੀ ਕਿ ਇਸ ਕਿਤਾਬ ਵਿੱਚ ਖੂਬੀਆਂ ਕੀ ਨੇ। ਸਭ ਤੋਂ ਪਹਿਲੀ ਚੀਜ਼ ਇਹ ਵੀ ਕਿ ਇਸ ਕਿਤਾਬ ਦੇ ਵਿੱਚੋਂ ਸਾਨੂੰ ਇੱਕ ਅਲੱਗ ਨਜ਼ਰੀਆ ਮਿਲਦਾ ਹੈ ਓਪਰੇਸ਼ਨ ਬਲੂ ਸਟਾਰ ਨੂੰ ਵੇਖਣ ਦਾ, ਇੱਕ ਫੌਜ ਦਾ ਨਜ਼ਰੀਆ, ਇੱਕ ਉਸ ਆਗੂ ਦਾ ਨਜ਼ਰੀਆ ਜਿਹੜਾ ਇੱਕ ਸਿੱਖ ਵੀ ਹੈ ਅਤੇ ਜਿਹੜਾ ਇੱਕ ਫੌਜੀ ਜਰਨਲ ਵੀ ਹੈ, ਜਿਹਦੇ ਉੱਤੇ ਇੱਕ ਪਾਸੇ ਸਿੱਖ ਹੋਣ ਦਾ ਪ੍ਰੈਸ਼ਰ ਹੈ ਅਤੇ ਦੂਜੇ ਪਾਸੇ ਦੇਸ਼ ਲਈ ਆਪਣੇ ਧਰਮ ਸਥਾਨ ਦੇ ਵਿੱਚ ਆਪਣੇ ਲੋਕਾਂ ਦੇ ਖਿਲਾਫ ਹਮਲਾ ਕਰਨ ਦਾ, ਕਾਰਵਾਈ ਕਰਨ ਦਾ ਆਦੇਸ਼ ਵੀ ਹੈ। ਦੂਸਰੀ ਇਸ ਕਿਤਾਬ ਦੀ ਵਿਲੱਖਣਤਾ ਇਹ ਹੈ ਕਿ ਇਸ ਕਿਤਾਬ ਦੇ ਵਿੱਚ ਸਾਨੂੰ ਇਹ ਵੇਖਣ ਨੂੰ ਮਿਲੇਗਾ ਕਿ ਕਿਸ ਤਰੀਕੇ ਨਾਲ ਫੌਜ ਨੇ ਇੱਕ ਸਿਸਟਮੈਟਿਕ ਢੰਗ ਦੇ ਨਾਲ ਕਿਸ ਤਰੀਕੇ ਦੇ ਨਾਲ ਸਾਰੇ ਹਮਲੇ ਨੂੰ ਔਰਗਨਾਈਜ਼ ਕੀਤਾ, ਸਾਰੇ ਹਮਲੇ ਦੀ ਵਿਉਂਤਬੰਦੀ ਕੀਤੀ ਗਈ, ਕਿਵੇਂ ਉਹਨਾਂ ਨੇ ਕਾਰਵਾਈ ਨੂੰ ਮੁਕੰਮਲ ਚੜ੍ਹਾਇਆ, ਕੀ ਉਹਨਾਂ ਦੇ ਸਾਹਮਣੇ ਦਿੱਕਤਾਂ ਆਈਆਂ, ਕਿਵੇਂ ਉਹ ਇਸ ਕੰਮ ਨੂੰ ਨੇਪਰੇ ਚਾੜ ਸਕੇ, ਇੱਕ ਇਹ ਵਧੀਆ ਮੁਜ਼ਾਹਰਾ ਪੇਸ਼ ਕਰਦੀ ਹੈ ਉਸ ਸਾਰੀ ਕਾਰਵਾਈ ਦਾ। ਤੀਜੀ ਚੀਜ਼ ਹੈ ਕਿ ਤਮਾਮ ਐਸੇ ਸਵਾਲ ਨੇ ਜਿਹੜੇ ਸਾਡੇ ਜ਼ਿਹਨ ਵਿੱਚ ਨੇ, ਜਿਵੇਂ ਕਿ ਹਮਲਾ 6 ਜੂਨ ਨੂੰ ਹੀ ਕਿਉਂ ਹੋਇਆ, ਜਿਵੇਂ ਕਿ ਅਕਾਲ ਤਖ਼ਤ ਦੇ ਅੰਦਰ ਫੌਜ ਵਾੜਨਾ ਕੀ ਉਚਿਤ ਸੀ, ਜਿਵੇਂ ਕਿ ਉੱਥੇ ਮਾਸੂਮ ਜਿਹੜੇ ਯਾਤਰੀ ਗਏ ਸਨ ਉਹਨਾਂ ਨੂੰ ਬਾਹਰ ਕਿਉਂ ਨਹੀਂ ਕੱਢਿਆ ਗਿਆ, ਚੌਥੀ ਚੀਜ਼ ਭਿੰਡਰਾਂ ਵਾਲੇ ਦੀ ਮੌਤ ਹੋਈ ਜਾਂ ਉਹ ਬਚ ਨਿਕਲਿਆ। ਤਮਾਮ ਐਸੇ ਸਵਾਲ ਨੇ ਜਿਹੜੇ ਸਾਡੇ ਮਨਾਂ ਵਿੱਚ ਨੇ, ਇਹ ਕਿਤਾਬ ਉਹਨਾਂ ਦਾ ਜਵਾਬ ਦਿੰਦੀ ਹੈ ਕਿ ਕਿਉਂ 6 ਜੂਨ ਨੂੰ ਹੀ ਇਹ ਕਾਰਵਾਈ ਕੀਤੀ ਗਈ, ਕਿਉਂ ਹਰਿਮੰਦਰ ਸਾਹਿਬ ਦੇ ਅੰਦਰ ਫੌਜ ਵਾੜਨੀ ਪਈ, ਕਿਉਂ ਯਾਤਰੀ ਜਿਹੜੇ ਸਨ ਉਹ ਬਾਹਰ ਨਹੀਂ ਨਿਕਲ ਪਾਏ ਅਤੇ ਭਿੰਡਰਾਂ ਵਾਲੇ ਦੀ ਮੌਤ ਹੋਈ ਜਾਂ ਨਹੀਂ ਹੋਈ। ਤਮਾਮ ਹੋਰ ਵੀ ਸਵਾਲ ਜਿਵੇਂ ਸਿੱਖ ਲਾਇਬ੍ਰੇਰੀ ਦੇ ਬਾਰੇ ਵੇ, ਜਿਵੇਂ ਹਰਿਮੰਦਰ ਸਾਹਿਬ 'ਚ ਗੋਲੀਆਂ ਚਲਾਉਣ ਦੇ ਬਾਰੇ ਵੇ, ਜਿਵੇਂ ਕਰਫਿਊ ਲਾਉਣ ਦੇ ਬਾਰੇ ਵੇ, ਤਮਾਮ ਸਵਾਲਾਂ ਦੇ ਜਵਾਬ ਸਾਨੂੰ ਇਹ ਕਿਤਾਬ ਦਿੰਦੀ ਹੈ ਅਤੇ ਇਹਨਾਂ ਸਵਾਲਾਂ ਨੂੰ ਬੁੱਝਣ ਵਾਸਤੇ ਤੁਹਾਨੂੰ ਇਹਨੂੰ ਪੜ੍ਹਨਾ ਪਏਗਾ। ਹੋਰ ਇਸ ਕਿਤਾਬ ਦੀ ਜਿਹੜੀ ਮੇਨ ਚੀਜ਼ ਹੈ ਉਹ ਇਹ ਹੈ ਕਿ ਕਿਤਾਬ ਦੇ ਵਿੱਚ ਓਪਰੇਸ਼ਨ ਬਲੂ ਸਟਾਰ ਹੋਣ ਤੋਂ ਪਹਿਲਾਂ ਦੇ ਹਾਲਾਤ, ਕਿਵੇਂ ਪੰਜਾਬ ਦੇ ਵਿੱਚ ਸਾਰੇ ਘਟਨਾਕ੍ਰਮ ਨੂੰ ਅੱਗ ਦਿੱਤੀ ਗਈ, ਕਿਵੇਂ ਪੰਜਾਬ ਦੇ ਵਿੱਚ ਇਹ ਸਾਰਾ ਜਿੰਨਾ ਵੀ ਕੁਝ ਹੋਇਆ, ਇਹ ਕਿਵੇਂ ਜਨਮ ਲਿਆ ਇਸਨੇ, ਕਿਵੇਂ ਨੇਪਰੇ ਚੜ੍ਹਿਆ, ਕੀ ਕੁਝ ਹਾਲਾਤ ਸਨ, ਕਿੰਨਾ ਕਿੰਨਾ ਦਾ ਹੱਥ ਸੀ, ਕੀ ਰਾਜਨੀਤਿਕ ਮਸਲੇ ਸਨ, ਕੀ ਧਾਰਮਿਕ ਮਸਲੇ ਸਨ, ਉਹਨਾਂ ਸਾਰਿਆਂ ਦੇ ਉੱਤੇ ਹਰੇਕ ਪੱਖ ਦੇ ਉੱਤੇ ਇਸ ਕਿਤਾਬ ਵਿੱਚ ਚਾਨਣ ਪਾਇਆ ਗਿਆ, ਤਾਂ ਕਰਕੇ ਇਹ ਦੂਜੀਆਂ ਕਿਤਾਬਾਂ ਨਾਲੋਂ ਥੋੜ੍ਹੀ ਜਿਹੀ ਵਿਲੱਖਣ ਹੈ। ਆਪਾਂ ਗੱਲ ਕੀਤੀ ਖੂਬੀਆਂ ਦੀ, ਤਮਾਮ ਖੂਬੀਆਂ ਨੇ, ਹੁਣ ਕਮੀਆਂ ਦੀ ਵੀ ਗੱਲ ਕਰੀਏ। ਕਮੀਆਂ ਦੀ ਜੇ ਗੱਲ ਕਰੀਏ ਤਾਂ ਸਭ ਤੋਂ ਪਹਿਲੀ ਗੱਲ ਆਉਂਦੀ ਹੈ ਕਿ ਇਸ ਕਿਤਾਬ ਦੇ ਵਿੱਚ ਆਪਣੀ ਆਪ ਨੂੰ ਵਡਿਆਇਆ ਬਹੁਤ ਜ਼ਿਆਦਾ ਗਿਆ ਹੈ। ਹਰੇਕ ਥਾਂ 'ਤੇ ਪੈਰੇ ਦੇ ਵਿੱਚ ਤੁਸੀਂ ਵੇਖੋਗੇ ਫੌਜੀ ਕਾਰਵਾਈ ਦੀ ਵਡਿਆਈ ਕੀਤੀ ਗਈ ਹੈ, ਆਪਣੀ ਦਿਆਨਤਮੰਦੀ, ਆਪਣੀ ਅਕਲਮੰਦੀ ਨੂੰ ਸਾਹਮਣੇ ਲਿਆ ਕੇ ਰੱਖਿਆ ਗਿਆ। ਅਤੇ ਜੋ ਮੈਨੂੰ ਲੱਗਦਾ ਹੈ ਕਿ ਇੱਕ ਹਿਊਮਨ ਬਿਹੇਵੀਅਰ ਹੈ, ਇੱਕ ਫੌਜੀ ਹੋਣ ਦੇ ਨਾਤੇ, ਇੱਕ ਕਰਨਲ ਹੋਣ ਦੇ ਨਾਤੇ, ਬਰਾੜ ਨੇ ਇਹ ਚੀਜ਼ਾਂ ਉਭਾਰੀਆਂ ਕਿ ਮੈਂ, ਮੇਰਾ ਵੜੱਪਣ ਕੀ ਹੈ, ਮੈਂ ਕਿਵੇਂ ਸਾਰੇ ਨੂੰ ਟੈਕਲ ਕੀਤਾ, ਉਹਨੇ ਉਸ ਚੀਜ਼ ਨੂੰ ਵਾਰ ਵਾਰ ਕਿਤਾਬ ਦੇ ਵਿੱਚ ਜ਼ਿਕਰ ਕੀਤਾ। ਹੋ ਸਕਦਾ ਹੈ ਇਹ ਚੀਜ਼ ਤੁਹਾਨੂੰ ਨਾ ਪਸੰਦ ਆਏ। ਦੂਸਰੀ ਚੀਜ਼ ਹੈ ਇਸ ਕਿਤਾਬ ਦੀ ਕਿ ਇਸ ਕਿਤਾਬ ਦੇ ਵਿੱਚ ਕਿਤੇ ਕਿਤੇ ਤੁਹਾਨੂੰ ਇਹ ਫੀਲ ਹੋ ਸਕਦਾ ਹੈ ਕਿ ਇੱਕ ਪੱਖੀ ਹੋ ਕੇ ਕਿਤਾਬ ਲਿਖੀ ਗਈ ਹੈ ਕਿ ਕੇਵਲ ਸਰਕਾਰ ਨੂੰ ਬਚਾਇਆ ਗਿਆ ਹੈ ਅਤੇ ਪੰਜਾਬ ਦੇ ਵਿੱਚ ਜਿਹੜਾ ਮੂਵਮੈਂਟ ਹੋਇਆ ਉਹਨੂੰ ਬਦਨਾਮ ਕੀਤਾ ਗਿਆ ਹੈ। ਹੋ ਸਕਦਾ ਹੈ ਇਹ ਤੁਹਾਨੂੰ ਫੀਲ ਹੋਵੇ, ਹੋ ਸਕਦਾ ਹੈ ਇਹ ਕਿਸੇ ਨੂੰ ਨਾ ਫੀਲ ਹੋਵੇ। ਇਹ ਸਾਡੇ ਪੁਆਇੰਟ ਆਫ ਵਿਊ ਦੇ ਉੱਤੇ ਡਿਪੈਂਡ ਕਰਦਾ ਕਿ ਅਸੀਂ ਉਸ ਘਟਨਾਕ੍ਰਮ ਨੂੰ ਕਿਵੇਂ ਵੇਖਦੇ ਹਾਂ। ਤੀਜੀ ਜਿਹੜੀ ਚੀਜ਼ ਹੈ ਕਿ ਕੁਝ ਸਵਾਲਾਂ ਦੇ ਜਵਾਬ ਦਿੰਦੇ ਹੋਏ ਦਲੀਲਾਂ ਦੇ ਵਿੱਚ ਇੰਨਾ ਦਮ ਮੈਨੂੰ ਨਹੀਂ ਲੱਗਿਆ ਕਿ ਜਿੰਨਾ ਉੱਤੇ ਵਿਸ਼ਵਾਸ ਕੀਤਾ ਜਾਏ। ਹਾਂ, ਕੁਝ ਸਵਾਲਾਂ ਦੇ ਜਵਾਬ ਬੜੇ ਹੀ ਖੂਬਸੂਰਤੀ ਨਾਲ ਦਿੱਤੇ ਗਏ ਨੇ, ਲੇਕਿਨ ਕੁਝ ਚੀਜ਼ਾਂ ਦੇ ਜਵਾਬ ਇੰਨੇ ਸਟੀਕ ਨਹੀਂ ਗਏ ਜਿੰਨਾ ਉੱਤੇ ਵਿਸ਼ਵਾਸ ਕੀਤਾ ਜਾ ਸਕੇ। ਸੋ ਇਹ ਕੁਝ ਖੂਬੀਆਂ ਅਤੇ ਇਹ ਕਮੀਆਂ ਸਨ ਇਸ ਕਿਤਾਬ ਦੀਆਂ। ਇਹ ਕਿਤਾਬ ਮੈਂ ਤੁਹਾਨੂੰ ਜ਼ਰੂਰ ਰਿਕਮੈਂਡ ਕਰਾਂਗਾ ਕਿ ਤੁਹਾਨੂੰ ਜ਼ਰੂਰ ਪੜ੍ਹਨੀ ਚਾਹੀਦੀ ਹੈ। ਪੜ੍ਹਨੀ ਇਸ ਕਰਕੇ ਚਾਹੀਦੀ ਹੈ ਕਿ ਜੋ ਮਾਰਕੀਟ ਵਿੱਚ ਕਿਤਾਬਾਂ ਅਵੇਲੇਬਲ ਨੇ ਪਹਿਲਾਂ, ਉਹਨਾਂ ਵਿੱਚੋਂ ਬਹੁਤੀਆਂ ਕਿਤਾਬਾਂ ਐਸੀਆਂ ਨੇ ਜਿਹੜੀਆਂ ਭਿੰਡਰਾਂ ਵਾਲੇ ਦੇ ਪੱਖ ਤੋਂ ਲਿਖੀਆਂ ਗਈਆਂ ਨੇ, ਉਹਨਾਂ ਵਿੱਚ ਭਿੰਡਰਾਂ ਵਾਲੇ ਨੂੰ ਵਡਿਆਇਆ ਗਿਆ, ਉਹਨਾਂ ਵਿੱਚ ਇੱਕ ਬਹੁਤ ਐਸੀਆਂ ਚੀਜ਼ਾਂ ਨੇ ਜਿਹਨਾਂ ਉੱਤੇ ਅਸੀਂ ਵਿਸ਼ਵਾਸ ਨਹੀਂ ਕਰ ਸਕਦੇ, ਜਿਹੜੀਆਂ ਲੌਜਿਕ ਤੋਂ ਬੜੀਆਂ ਦੂਰ ਨੇ। ਇਸ ਕਿਤਾਬ ਦੇ ਵਿੱਚ ਇੱਕ ਦੂਜਾ ਪੁਆਇੰਟ ਆਫ ਵਿਊ ਸਾਨੂੰ ਮਿਲਦਾ, ਇੱਕ ਨਜ਼ਰੀਆ ਅਲੱਗ ਮਿਲਦਾ ਹੈ, ਦੂਜੇ ਪੱਖ ਨੂੰ ਜਾਣਨ ਦੀ ਇੱਕ ਨਵੀਂ ਜਾਣਕਾਰੀ ਮਿਲਦੀ ਹੈ। ਸਾਨੂੰ ਇਹ ਪਤਾ ਲੱਗਦਾ ਕਿ ਕਿਵੇਂ ਦੂਸਰਾ ਪੱਖ ਸੋਚਦਾ ਸੀ, ਕਿ ਉਹਨਾਂ ਦੀਆਂ ਦਲੀਲਾਂ ਜ਼ਿਆਦੀਆਂ ਵੱਡੀਆਂ ਨੇ ਜਾਂ ਉਹਨਾਂ ਦੀਆਂ। ਕੁਝ ਐਸੇ ਸਵਾਲ ਨੇ ਜਿਨ੍ਹਾਂ ਬਾਰੇ ਮੈਂ ਪਹਿਲਾਂ ਜ਼ਿਕਰ ਕੀਤਾ, ਉਹਨਾਂ ਦੇ ਜਵਾਬ ਸਾਨੂੰ ਇਸ ਕਿਤਾਬ ਦੇ ਵਿੱਚੋਂ ਮਿਲਦੇ ਨੇ, ਲੇਕਿਨ ਹੋ ਸਕਦਾ ਤੁਹਾਨੂੰ ਇਹ ਕਿਤਾਬ ਪੂਰੀ ਤਰੀਕੇ ਨਾਲ
ਬਾਇਸਡ ਲੱਗੇ, ਪੂਰੇ ਤਰੀਕੇ ਨਾਲ ਪੱਖਪਾਤੀ ਲੱਗੇ, ਪੂਰੇ ਤਰੀਕੇ ਨਾਲ ਸਿੱਖ ਵਿਰੋਧੀ ਲੱਗੇ। ਉਹ ਤਾਂ ਲੱਗ ਸਕਦੀ ਹੈ ਜੇ ਤੁਸੀਂ ਕੱਟੜਪੰਥੀ ਹੋ, ਜੇ ਤੁਸੀਂ ਨਵੀਨ ਵਿਚਾਰਧਾਰਾ ਰੱਖਦੇ ਹੋ, ਜੇ ਤੁਸੀਂ ਇਤਿਹਾਸ ਦੀਆਂ ਗਲਤੀਆਂ ਨੂੰ ਸਮਝ ਕੇ ਅੱਗੇ ਸਿੱਖਿਆ ਲੈਣਾ ਚਾਹੁੰਦੇ ਹੋ, ਜੇ ਤੁਹਾਡਾ ਵਿਸ਼ਵਾਸ ਹੈ ਕਿ ਨਹੀਂ ਮਨੁੱਖਤਾ ਸਭ ਤੋਂ ਉੱਪਰ ਹੈ, ਫਿਰ ਸ਼ਾਇਦ ਤੁਹਾਨੂੰ ਇਹ ਕਿਤਾਬ ਥੋੜ੍ਹੀ ਜਿਹੀ ਸਟੀਕ ਲੱਗੇਗੀ। ਅਗਰ ਤੁਸੀਂ ਕਿਸੇ ਕੱਟੜਪੰਥੀ ਸੋਚ ਦੇ ਵਿੱਚ ਬੱਝੇ ਹੋਏ ਹੋ ਤਾਂ ਸ਼ਾਇਦ ਤੁਹਾਨੂੰ ਇਹ ਕਿਤਾਬ ਨਾ ਜਚੇ। ਮੇਰੀ ਸਲਾਹ ਤੁਹਾਨੂੰ ਇਹੀ ਹੋਏਗੀ, ਤੁਸੀਂ ਭਾਵੇਂ ਕਿਸੇ ਵੀ ਵਿਚਾਰਧਾਰਾ ਦਿਓ, ਇਸ ਕਿਤਾਬ ਨੂੰ ਪੜ੍ਹਨਾ ਬਣਦਾ ਹੈ। ਇਹ ਕਿਤਾਬ ਤੁਹਾਡੇ ਕੋਲੋਂ ਅਟੈਂਸ਼ਨ ਮੰਗਦੀ ਹੈ, ਇੱਕ ਵਿਲੱਖਣ ਕਿਤਾਬ ਹੈ, ਲੇਕਿਨ ਪੜ੍ਹਦੇ ਸਮੇਂ ਪਲੀਜ਼ ਆਪਣੀ ਸੋਚ ਨੂੰ ਤਮਾਮ ਸੰਗਲਾਂ ਤੋਂ ਛੁਡਾ ਕੇ ਨਿਰਪੱਖ ਹੋ ਕੇ ਪੜ੍ਹਨ ਦੀ ਕੋਸ਼ਿਸ਼ ਕਰੋ, ਤਾਂ ਸ਼ਾਇਦ ਕੁਝ ਚੰਗੀਆਂ ਚੀਜ਼ਾਂ, ਕੁਝ ਨਵੀਆਂ ਦਲੀਲਾਂ, ਕੁਝ ਨਵੇਂ ਸਵਾਲ ਦੇ ਜਵਾਬ ਅਸੀਂ ਲੱਭ ਸਕੀਏ ਇਸ ਕਿਤਾਬ ਤੋਂ। ਓਵਰਆਲ ਮੈਂ ਇਹੀ ਕਹਾਂਗਾ, ਇੱਕ ਪੜ੍ਹਨਯੋਗ ਕਿਤਾਬ ਹੈ, ਬਲੂ ਸਟਾਰ ਅਸਲ ਕਹਾਣੀ ਤੁਹਾਨੂੰ ਜ਼ਰੂਰ ਪੜ੍ਹਨੀ ਚਾਹੀਦੀ ਹੈ। ਸੋ ਇਹ ਸੀ ਸਾਡਾ ਬੁੱਕ ਰਿਵਿਊ ਦਾ ਪਹਿਲਾ ਐਪੀਸੋਡ, ਅਸੀਂ ਰਿਵਿਊ ਕੀਤਾ ਬਲੂ ਸਟਾਰ ਅਸਲ ਕਹਾਣੀ ਬਾਏ ਲੈਫਟੀਨੈਂਟ ਜਨਰਲ ਕੇਐਸ ਬਰਾੜ ਦੇ ਦੁਆਰਾ ਲਿਖੀ ਗਈ ਕਿਤਾਬ ਦਾ। ਇਸ ਵੀਡੀਓ ਵਿੱਚ ਬਹੁਤ ਸਾਰੀਆਂ ਕਮੀਆਂ ਹੋ ਸਕਦੀਆਂ ਨੇ, ਸਾਡਾ ਪਹਿਲਾ ਐਪੀਸੋਡ ਹੈ। ਜੋ ਕਮੀਆਂ ਤੁਹਾਨੂੰ ਲੱਗੀਆਂ ਤੁਸੀਂ ਕਮੈਂਟ ਵਿੱਚ ਜ਼ਰੂਰ ਦੱਸਣਾ ਕਿ ਕਿੱਥੇ ਕਿੱਥੇ ਕਮੀ ਰਹੀ, ਜੋ ਚੀਜ਼ਾਂ ਤੁਹਾਨੂੰ ਚੰਗੀਆਂ ਲੱਗੀਆਂ ਜ਼ਰੂਰ ਦੱਸਣਾ ਜੇ ਤੁਸੀਂ ਇਸ ਕਿਤਾਬ ਨੂੰ ਪੜ੍ਹਨ ਜਾ ਰਹੇ ਹੋ, ਅਤੇ ਪੜ੍ਹਨ ਤੋਂ ਬਾਅਦ ਦੱਸਣਾ ਕਿ ਤੁਹਾਡੇ ਰਿਵਿਊ ਨੇ ਤੁਹਾਨੂੰ ਕਿੰਨੀ ਕੁ ਮਦਦ ਕੀਤੀ। ਆਉਣ ਵਾਲੇ ਸਮੇਂ ਵਿੱਚ ਬਹੁਤ ਸਾਰੀਆਂ ਐਸੀਆਂ ਹੀ ਵੀਡੀਓ ਬੁੱਕ ਰਿਵਿਊ ਦੇ ਉੱਤੇ ਅਤੇ ਹੋਰ ਇਸ਼ੂਜ਼ ਦੇ ਉੱਤੇ ਅਸੀਂ ਇਸੇ ਚੈਨਲ 'ਤੇ ਲੈ ਕੇ ਆ ਰਹੇ ਹਾਂ। ਸੋ ਆਪ ਸਾਰੇ ਸਪੋਰਟ ਕਰਦੇ ਰਹਿਣਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਜੀ ਜੇ ਤੁਸੀਂ ਨਹੀਂ ਕੀਤਾ। ਵੀਡੀਓ ਚੰਗੀ ਲੱਗੀ ਲਾਈਕ ਕਰ ਦੇਣਾ, ਨਹੀਂ ਚੰਗੀ ਲੱਗੀ ਡਿਸਲਾਈਕ ਕਰ ਸਕਦੇ ਹੋ, ਆਪਣੀ ਵਿਚਾਰ ਕਮੈਂਟ ਵਿੱਚ ਜ਼ਰੂਰ ਦੇਣਾ। ਅਤੇ ਜੇ ਤੁਸੀਂ ਚਾਹੁੰਦੇ ਹੋ ਕਿ ਇਹ ਵੀਡੀਓ ਹੋਰਾਂ ਤੱਕ ਪਹੁੰਚੇ ਤਾਂ ਪਲੀਜ਼ ਇਹਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ। ਸੋ ਮਿਲਦੇ ਹਾਂ ਨਵੇਂ ਐਪੀਸੋਡ ਦੇ ਵਿੱਚ, ਤਦ ਤੱਕ ਦੇ ਲਈ ਦਿਓ ਇਜਾਜ਼ਤ, ਧੰਨਵਾਦ।